अस्सलाम वालेकुम जी, की हाल चाल ने? फिट फाट हो? ठीक ठाक हो? वेलकम है जी थोड़ा अपने चैनल मूसे वाला रिएक्ट के उत्ते। मूसे वाला रिएक्ट के उत्ते असी शुरू किया होया है मूसे वाले का चज के विचार वाले दे नाल होईयां गल्लां बातों का इंटरव्यू, तो उहदा अज छेवां पार्ट छेवां पार्ट। तो छेवें पार्ट देखते हैं कहड़ियां गल्लां होईयां। अज गल होनी सी 84 बारे, 84 बारे तो देखते हैं की क्या सिद्धू मूसे वाले ने 84 दे दंगे बारे। लेट गेट शेट ते चैट सरकार मोड़ा होया भी जी देखा जाए सारा कुछ किया जाए तो बड़ा कुछ निकलता है जब तुम कर दी लंबा ले जाइए पिछे पढ़ लीए इंटरव्यू सुनी एक मेजर की इंटरव्यू सुनी शायद तुहाडे चैनल ती है शायद वह उन्होंने दस्या वो कहिंदे वी उन्होंने दो तीन जने रेस्क्यू किए जिहड़े दरबार साहब दे विचों बंदे जिहड़े साडे मुख बंदे सी। मैं नाम नहीं लैना चाहुंदा किसी दी, बहुत बैड माउथिंग नहीं करना चाहुंदा। उन्होंने पुछिया वी कहिंदे वी असासिनेट किया संतां नूं की कहना चाहोगे? कहिंदे कुछ नहीं बोले, गड्डी च बिठाई नाल लै नमाए कमाए रोटी खवाई। कहिंदे हुण जवाब दे दो। कहना शेरा जिमें एक दरख्त पर कई पंछी होंगे ना, तोता भी होंगे चिड़िया भी होंगे निके मोटे होर पंछी होंगे, एक बाज होंगे। कहना यह बाज से जरा सारे खाता से साढ़े बंद स्टेटमेंट है। सो भी बहुत कुछ है जिस फैक्ट क्लीयर करिए साढ़े जो कुछ हो रहा है सारा कुछ प्लैंड तरीके भावना से लोगों को पता है भी असं इमोशनल। बहुत किताबा पढ़ते हो? किताबा नहीं जी, मैं सुनता रहना यूट्यूब, मैं किताबा पढ़ने का शौक नहीं। लोगों की कर दिया की होया सब तो वह किन सुन रही मैं सारे सुनना जी। मैं सब तो यानी कि भरपूर सिंह बलबीर जिहड़े अकाली पत्रकार के पत्रकार से उन्होंने स्पीचस वगैरह सुनता सी, होर बंदे जिहड़े सुब्रमण्यम स्वामी जिहड़ा असल दे विच मैं इह देखना चाहुंदा सी वी साडे नाल होया की असल च जिहड़ा पिछे साडा घाण होया साडा इन्ना नुकसान होया साडियां इन्नियां बेअदबियां होईयां होयो क्यों रहियां ने। जो उहदा रीजन देखिया जावे तो सिख ने हिंदू नहीं मारिया, हिंदू ने सिख नूं नहीं मारिया, एजेंसियां ने मरवाया सारे लोग। पर मैं तुहानूं राय दे के चलिया जी, मैं कई कलाकार वीरां भैणां नूं होर भी दिंदा रहे बई ना बलवंत गार्गी दीआं सारीआं किताबां पढ़ो जी। उहनां दी इक किताब दा नां हैगा ਉਹ ਹੈਗਾ ਜੀ ਪੰਜਾਬ ਦੇ ਮਹਾਨ ਕਲਾਕਾਰ ਜੀ। ਉਹਦੇ ਵਿੱਚ ਲਿਖਿਆ ਹੋਇਆ ਮਸ਼ਹੂਰ ਤੇ ਮਹਾਨ ਹੋਣ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੁੰਦਾ ਜੀ। ਮਸ਼ਹੂਰ ਬੰਦਾ ਦੋ ਚਾਰ ਊਟ ਪਟਾਂ ਗੱਲਾਂ ਕਰਕੇ ਕਿਤੇ ਵੀ ਪਹੁੰਚ ਜਾਂਦਾ, ਬਾਹਰ ਕਿਸੇ ਦੀ ਧੀ ਭੈਣ ਨੂੰ ਕੁਝ ਮਾੜਾ ਚੰਗਾ ਕਹਿ ਦਿਓ ਜੀ ਤੇ ਟੌਣੀ ਲਾ ਦੇਣਗੇ ਲੋਕ ਤੇ ਫਿਰ ਕਹਿੰਦੇ ਵੀ ਆਪ ਮਸ਼ਹੂਰੀ ਹੋ ਗਈ ਜੀ। ਪਰ ਮਹਾਨਤਾ ਦੇ ਲਈ ਬਹੁਤ ਘਾਲੜਾਂ ਘਾਲੜੀ ਪੈਂਦੀ ਹੈ ਜੀ। ਅਸੀਂ ਹਰ ਕਲਾਕਾਰ ਤੋਂ ਇਸ ਗੱਲ ਦੀ ਆਸ ਕਰਦੇ ਹਾਂ ਕਿ ਉਹ ਕੋਸ਼ਿਸ਼ ਕਰੇ ਮਹਾਨਤਾ ਦੀ ਪੌੜੀ ਚੜ੍ਹਨ ਦੀ। ਨਹੀਂ, ਮਹਾਨਤਾ ਕਿਵੇਂ ਮਿਲੂਗੀ? ਤੁਹਾਡੇ ਸ਼ਬਦਾਂ 'ਚ ਮਹਾਨਤਾ ਕੀ ਚੀਜ਼ ਹੈ? ਮਤਲਬ ਘਾਲਣਾ ਘਾਲਣ ਦੀ ਗੱਲ ਹੈ? ਘਾਲਣਾ ਸਾਰੇ ਘਾਲਦੇ ਨੇ ਜੀ। ਤੁਸੀਂ ਮੈਨੂੰ ਇਹ ਦੱਸੋ ਕਿਹੜਾ ਬੰਦਾ ਇੱਥੇ ਆਉਂਦਾ ਵੀ ਮੈਨੂੰ ਕੋਈ ਲੋਕ ਗਾਲਾਂ ਦੇਣ? ਸਾਰੇ ਮਹਾਨਤਾ ਦੀ ਘਾਲਣਾ ਘਾਲਦੇ ਇੱਥੇ ਤੱਕ ਆਏ ਨੇ ਹਨਾ। ਤੇ ਦੁਨੀਆ ਇਹ ਗੱਲ ਹੈ ਵੀ ਮਹਾਨਤਾ ਇੱਥੇ ਅੱਜ ਤੱਕ ਕੋਈ ਹੋਣ ਹੀ ਨਹੀਂ ਦਿੱਤਾ। ਤੁਸੀਂ ਇੱਕ ਬੰਦੇ ਨੂੰ ਮਹਾਨ ਕਹਿ ਦਿਓ, ਮੈਂ ਉਹਨੂੰ 100 ਬੰਦਾ ਮਾੜਾ ਬੋਲਦਾ ਦਿਖਾ ਦੂੰ। ਲੋਕ ਸਾਡੇ ਇਹੋ ਜਿਹੇ ਨੇ ਗੁਰਬਾਣੀ ਦੇ ਵੀ ਡਿਸਲਾਈਕ ਮਾਰ ਦਿੰਦੇ ਨੇ ਯੂਟਿਊਬ ਤੇ, ਬਹੁਤ ਮਾੜੀ ਗੱਲ, ਮਾੜੀ ਮਾੜੀ। ਯਾਨੀ ਕਿ ਕਿਹਦੀ ਮਹਾਨਤਾ ਸੀ? ਕੀ ਤੋਂ ਸਰਟੀਫਿਕੇਟ ਲਵਾਂਗੇ ਕਿ ਅਸੀਂ ਚੰਗੇ ਹਾਂ? ਠੀਕ ਹੈ, ਸਾਡੀ ਅਸੀਂ ਸਾਡੇ ਮਨ 'ਚ ਚੰਗਿਆਈ ਹੈ, ਸਾਨੂੰ ਪਤਾ ਵੀ ਮੈਂ ਗਲਤ ਨਹੀਂ ਕਰ ਰਿਹਾ। ਲੋਕ ਮੈਨੂੰ ਲੋਕ ਕਹੀ ਜਾਣ ਕਹੀ ਜਾਣ, ਠੀਕ ਹੈ, ਮੇਰਾ ਉਹਨਾਂ ਨੂੰ ਕੰਸਿਡਰ ਕਰਨਾ ਮੇਰਾ ਹੱਕ ਹੈ, ਕ੍ਰਿਟੀਸਿਜ਼ਮ ਸੁਣਨਾ ਮੇਰਾ ਹੱਕ ਹੈ, ਪਰ ਜਿੱਥੇ ਕ੍ਰਿਟੀਸਿਜ਼ਮ ਸਹੀ ਨਹੀਂ ਹੈਗਾ ਉੱਥੇ ਨਾ ਸੁਣੋ। ਜੇਕਰ ਸਿੱਧੂ ਮੂਸੇਵਾਲਾ MLA ਬਣ ਗਿਆ, ਪਹਿਲਾ ਕੰਮ ਕਿਹੜਾ ਹੋਏਗਾ ਜਿਹੜਾ ਉਸ ਤੋਂ ਬਾਅਦ ਕਰਨਾ? ਪਹਿਲਾ ਕੰਮ ਤਾਂ ਦੇਖੋ, ਸਾਡੇ ਸਿਸਟਮ ਸਾਡਾ ਬਹੁਤ ਵੱਡਾ ਹੈ। ਪਹਿਲਾ ਕੰਮ ਤਾਂ ਮੇਰਾ ਇਹ ਹੈ ਕਿ ਮੈਂ ਆਪਦੀ ਐਗਜ਼ਾਮਪਲ ਸੈੱਟ ਕਰਨ ਦੀ ਕੋਸ਼ਿਸ਼ ਕਰੂੰਗਾ ਵੀ ਭਾਈ ਮੈਨੂੰ ਲੋਕ ਕਲਾਕਾਰ ਵੀ ਕਹਿੰਦੇ ਸੀ, ਮੈਨੂੰ ਗੈਂਗਸਟਰ ਵੀ ਕਹਿੰਦੇ ਸੀ, ਤੁਸੀਂ ਆਹ ਦੇਖੋ ਭਾਈ ਤੁਹਾਨੂੰ ਕੋਈ ਲੱਗਦਾ? ਜੇ ਮੇਰੀ ਉਹ ਸਾਈਡ ਸੀਗੀ ਤਾਂ ਮੇਰੀ ਆਹ ਸਾਈਡ ਵੀ ਹੈ। ਮੈਂ ਤਾਂ ਆਪਦੇ ਆਪ ਦੀ ਐਗਜ਼ਾਮਪਲ ਸੈੱਟ ਕਰੂੰਗਾ ਵੀ ਭਾਈ ਲੋਕ ਕਹਿੰਦੇ ਵੀ ਇਹ ਖੇਤਰ ਮਾੜਾ, ਮੈਂ ਤਾਂ ਇਹ ਕਹਿ ਸਕਦਾ ਭਾਈ ਮੈਂ ਨਹੀਂ ਮਾੜਾ, ਦੇਖੋ ਮੈਂ ਨਹੀਂ ਕੀਤਾ। ਹੋਰ ਕਰਦੇ ਹੋਣਗੇ, ਠੀਕ ਹੈ, ਬਾਬਾ ਨਾਨਕ ਕਈ ਬੰਦੇ ਉਹਨਾਂ ਤੋਂ ਵੀ ਰੁੱਸੇ ਹੋਣਗੇ, ਉਹ ਕਹਿੰਦੇ ਹੋਣਗੇ ਵੀ ਯਾਰ ਬਾਬੇ ਨਾਨਕ ਕੋਲ ਕੀ ਹੈ? ਪਰ ਬਾਬਾ ਨਾਨਕ ਨੇ ਆਪਦੀ ਐਗਜ਼ਾਮਪਲ, ਭਾਈ ਮੈਂ ਧਾਰਮਿਕ ਹਾਂ, ਮੇਰੀ ਰੱਬ ਨਾਲ ਬਿਰਤੀ ਹੈ, ਮੈਂ ਤੁਹਾਨੂੰ ਵੀ ਕਹਿੰਦਾ ਤੁਸੀਂ ਵੀ ਜੋੜ ਲਓ। ਪਰ ਜੇ ਆਪਾਂ ਕਹੀਏ ਵੀ ਸਾਰਿਆਂ ਨੂੰ ਉਹ ਧਾਰਮਿਕ ਬਣਾ ਕੇ ਜਾਂਦਾ ਤਾਂ ਇਹ ਵੀ ਗੱਲ, ਮੈਂ ਤਾਂ ਆਪਦਾ ਕਰ ਸਕਦਾ, ਮੈਂ ਕਹਾਂ ਜੀ ਮੈਂ ਸਾਰਾ ਸਿਸਟਮ ਇੱਕੋ ਦਮ ਦੇ ਵਿੱਚ ਕਲੀਨ ਕਰ ਦੂੰ, ਠੀਕ ਕਰ ਦੂੰ। ਇਹ ਫੋਕੀਆਂ ਗੱਲਾਂ ਨੇ
ਟਰਪਾਲ ਨੇ ਜਿੰਨੇ ਮਰਜ਼ੀ ਮਰਵਾ ਲਓ, ਮੈਂ ਕਦੋਂ ਇੱਥੇ ਸੋਨੇ ਦੀਆਂ ਕੰਧਾਂ ਕੱਢ ਦੂੰ ਜੀ, ਉਹ ਕੱਢ ਦੂੰ, ਪਰ ਗੱਲ ਇਹ ਆ ਵੀ ਮੈਂ ਪਹਿਲੀ ਇਮਾਨਦਾਰੀ ਦੀ ਕੜੀ ਬਣਨਾ ਚਾਹੁੰਦਾ ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਮੈਂ ਪਹਿਲੀ ਇਮਾਨਦਾਰੀ ਦੀ ਕੜੀ। ਵਾਰ-ਵਾਰ ਮੇਰੇ ਜ਼ਿਹਨ 'ਚ ਸਵਾਲ ਆ ਰਿਹਾ ਸੀ, ਜੇਕਰ ਕੋਈ ਬੰਦਾ ਤੁਹਾਡੇ ਕੋਲ ਆ ਗਿਆ, ਜੇਕਰ ਤੁਸੀਂ MLA ਬਣ ਗਏ ਤਾਂ ਵੀ ਬਾਈ ਮੈਂ ਤੇਰਾ ਗਾਣਾ ਸੁਣ ਕੇ ਬਿਨਾਂ ਕਸੂਰ ਪੁੱਛਿਆ ਬੰਦਾ ਮਾਰਤਾ ਤੇ ਸਿੱਧੂ ਮੂਸੇਵਾਲਾ ਨੂੰ ਬਚਾਏਗਾ? ਨਹੀਂ, ਮੈਂ ਉਹਨੂੰ ਕਹੂੰਗਾ ਬਿਲਕੁਲ ਨਹੀਂ ਬਚਾਉਂਗਾ। ਗਲਤ ਹੈ, ਗਲਤ ਗੱਲ ਹੈ। ਕਿੱਦਾਂ ਦੇ ਸਵਾਲ ਕਰਨੇ? ਮੈਂ ਤਾਂ ਜੇ ਕੋਈ ਸਾਡੇ ਜਵਾਬ ਕਰੇ ਪਿਸਤੌਲ ਚੱਕ ਲੈ, ਮੈਂ ਉਹਨੂੰ ਕਹਿਣਾ ਵੀ ਚੱਕੋ ਜ਼ਰੂਰ ਪਰ ਸਮਝ ਕੇ। ਲੋਕ ਹਥਿਆਰ ਵੱਲ ਪੈ ਕਿਉਂ ਰਹੇ ਨੇ ਵੀ ਹਥਿਆਰ ਲੈਣਾ ਹਥਿਆਰ ਲੈਣਾ, ਕਿਉਂਕਿ ਅਸੀਂ ਬਣਾ ਤੀ ਕਰੋਸਿਟੀ ਵੀ ਇਹ ਜੀ ਮਾੜੀ ਚੀਜ਼ ਹੈ, ਇਹ ਹਿਊਮਨ ਨੇਚਰ, ਜਿਹੜੀ ਚੀਜ਼ ਤੋਂ ਤੁਸੀਂ ਹਿਊਮਨ ਨੂੰ ਰੋਕੋਗੇ ਉਹ ਭੱਜ ਕੇ ਪਾਓ ਉਹਦੇ ਬਣੀ, ਜਵਾਕਾਂ ਨੂੰ ਕੋਈ ਚੀਜ਼ ਲਿਖੋ ਉਹਦੇ ਬਣੀ ਪੈਣਗੇ। ਮੇਰਾ ਤਾਂ ਮੰਨਣਾ ਇਹ ਹੈ ਵੀ ਭਾਈ ਸਕੂਲ ਚ ਸਬਜੈਕਟ ਤੱਕ ਹੋਣਾ ਚਾਹੀਦਾ ਵੀ ਇੱਕ ਵੈਪਨ, ਨਹੀਂ ਵੀ ਇੱਕ ਵੈਪਨ ਦੀ ਕੀ ਮਹੱਤਤਾ ਹੈ, ਇਹਦੇ ਕੀ ਨੁਕਸਾਨ ਨੇ, ਇਹਦੇ ਕੀ ਫਾਇਦੇ ਨੇ, ਕਿਵੇਂ ਰੱਖਣਾ, ਕੀ ਰੱਖਣਾ। ਜਦੋਂ ਕੋਈ ਵੈਪਨ ਪਰਪਸ ਨਾਲ ਹੈ ਤੁਹਾਡੇ ਕੋਲ ਤਾਂ ਸਭ ਤੋਂ ਤੁਹਾਡਾ ਇੱਕ ਯਾਰ ਬਣ ਕੇ ਚੱਲਦਾ, ਜਦੋਂ ਤੁਹਾਡੇ ਕੋਲ ਪਰਪਸ ਨੇ ਤੁਹਾਡਾ ਦੁਸ਼ਮਣ ਵੀ ਉਹੀ ਹੈ। ਸੋ ਪਰਪਸ ਹੋਣਾ ਬਹੁਤ ਜ਼ਰੂਰੀ ਹੈ। ਮੇਰੇ ਕੋਲ ਪਰਪਸ ਹੈ ਵੀ ਮੈਂ ਬਚਣਾ ਭਾਈ, ਮੈਂ ਆਪਦੀ ਸੇਫਟੀ ਕਰਨੀ। ਮੈਂ ਜੇ ਕਿਸੇ ਬੰਨੇ ਉਹੀ ਕਰ ਦੂੰਗਾ ਤਾਂ ਮੇਰਾ ਦੁਸ਼ਮਣ ਵੀ ਬਣ ਜਾਵੇ, ਮੇਰਾ ਘਰ ਪੱਟ ਦੂੰ। ਇੱਛਾਵਾਂ ਤਾਂ ਮਾਰਨੀਆਂ ਪੈਂਦੀਆਂ ਜੀ, ਪਰ ਜੇ ਤੁਸੀਂ ਕਿਸੇ ਮਾਹੌਲ ਚ ਆ ਜਾਂਦੇ ਹੋ, ਕਿਸੇ ਖੇਤਰ ਚ ਆ ਜਾਂਦੇ ਹੋ ਤਾਂ ਪੈਸਾ ਵੀ ਪੁੱਛ ਕੇ ਡਿੱਗਦਾ। ਕਦੇ ਕਦੇ ਮੈਂ 5,000 ਦਾ ਮੁਹਤਾਜ ਹੁੰਦਾ ਸੀ ਵੀ ਸਕੂਲ ਦੀ ਫੀਸ ਭਰਨੀ ਹੈ ਮਿਊਜ਼ਿਕ ਕਲਾਸ ਦੀ, ਤੇ ਕਦੇ ਇਹੋ ਜਿਹਾ ਟਾਈਮ ਵੀ ਆਇਆ ਵੀ ਪਤਾ ਨੀ ਵੀ 3-3 ਲੱਖ ਰੁਪਇਆ 3.5-3 ਲੱਖ ਰੁਪਇਆ ਗੱਡੀ ਚ ਲੈ ਗਿਆ ਕੋਈ ਵੀ। ਕਈ ਵਾਰੀ ਵਕਤ ਲਈ ਕਦੇ ਥੱਬੇ ਚ ਹੁੰਦੇ ਹੋ, ਕਦੇ ਮੁੱਠੀ ਚ ਹੁੰਦੇ ਹੋ, ਕਈ ਵਾਰੀ ਪੈਸੇ ਦੇ ਨਾਲ ਬੜਾ ਉਹ ਵੀ ਨੀ ਪਾਲਣਾ ਚਾਹੀਦਾ। ਪਰ ਮੈਨੂੰ 3-4 ਚੈਨਲਾਂ ਨੇ ਕਿਹਾ ਵੀ ਅਸੀਂ ਤੈਨੂੰ 4 ਗੁਣਾ ਪੈਸੇ ਦੇ ਦਿੰਦੇ, ਮੈਂ ਕਿਹਾ ਨਾ ਵੀ ਸਾਡਾ ਅਮਨ ਖੜਕੜੀ ਠੀਕ ਆ। ਨਹੀਂ ਠੀਕ ਹੈ, ਠੀਕ ਹੈ, ਸਾਰਾ ਕੁਛ ਪੈਸਾ ਵੀ ਨੀ ਜੀ ਪੈਸਾ, ਪਰ ਇਹ ਵੀ ਨੀ ਵੀ ਕੁਛ ਵੀ ਨੀ ਪੈਸਾ, ਇਹਨੂੰ ਓਨਾ ਕੁ ਰੱਖਣਾ ਚਾਹੀਦਾ ਜਿੰਨਾ ਕੁ। ਓਏ ਹੋਏ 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 ਹੋਏ, ਕਿੱਥੋਂ ਗੱਲ ਟੁੱਟੀ ਸੀ, ਕਿੱਥੇ ਆ ਖਲੋਤੀ ਯਾਰ, ਕਿੱਧਰ ਨੂੰ ਟੁੱਟ ਗਈ, ਪਤਾ ਲੱਗਾ ਸੀ ਤੁਹਾਨੂੰ ਕਿੱਥੋਂ ਕੌੜੇ ਕੌੜੇ ਸਵਾਲ ਕੱਢ ਕੇ ਮੂਸੇ ਵਾਲੇ ਨੂੰ ਕਰਦੇ ਨੇ, ਤੇ ਉਹਨਾਂ ਨੂੰ ਕਿਸ ਤਰ੍ਹਾਂ ਮਿੱਠੀਆਂ ਮਿੱਠੀਆਂ ਕਰਕੇ ਸੁਣਾ ਰਿਹਾ ਗੋ। ਬਿਲਕੁਲ ਵੀ ਨਹੀਂ ਬਾਈ, ਰੱਖਣਾ ਚਾਹੀਦਾ ਹਥਿਆਰ ਚੰਗਾ, ਦਿਮਾਗ ਪਿੱਛੇ, ਦਿਮਾਗ ਪਿੱਛੇ ਚੰਗਾ ਹੋਣਾ ਚਾਹੀਦਾ। ਕਹਿੰਦਾ ਅੱਜ ਤੁਸੀਂ ਕੀ ਮੈਂ ਅੱਜ ਗਾਣੇ ਨਾ ਕਰਾਂ ਤੇ ਮੇਰੇ ਤੁਸੀਂ ਕਹਿੰਦੇ ਮੈਂ ਹਥਿਆਰ ਲੱਗੇ ਕਰਨਾ ਲੋਕਾਂ ਦੇ, ਅੱਜ ਮੈਂ ਗਾਣੇ ਨਹੀਂ ਕਰਦਾ, ਤੁਸੀਂ ਇੱਕ ਬਚਪਨ 'ਚ ਚੀਜ਼ ਰੱਖ ਕੇ ਵੇਖ ਲਓ ਕਿ ਬੱਚੇ ਨੇ ਜਦੋਂ ਕਹੀ ਨਾ ਪੁੱਤਰ ਇੱਧਰ ਨਹੀਂ ਜਾਣਾ ਤੇ ਉਹ ਲਾਜ਼ਮੀ ਉੱਥੇ ਜਾ ਕੇ ਉਂਗਲੇਗਾ। ਜਿਸ ਤਰ੍ਹਾਂ ਇਹਦੀ ਸਭ ਤੋਂ ਵੱਡੀ ਮਿਸਾਲ ਮੈਂ ਦੇ ਦਿੰਦਾ ਵਾਂ ਕਿ ਕੁਛ ਮੁਲਕਾਂ ਦੇ ਵਿੱਚ ਹਕੂਮਤਾਂ ਨੇ ਕੁਛ ਚੀਜ਼ਾਂ ਬੈਨ ਕੀਤੀਆਂ ਹੁੰਦੀਆਂ ਨੇ, ਬਿਲਕੁਲ ਸੋਸ਼ਲ ਮੀਡੀਆ 'ਤੇ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਉਹ ਬੈਨ ਹੈ, ਤੁਹਾਡੇ ਕੋਲ ਵੀ ਸ਼ਾਇਦ ਬੈਨ ਹੋਏ ਜਿਹੜੀਆਂ ਚੀਜ਼ਾਂ ਅਸੀਂ VPN ਦੇ ਨਾਲ ਫਿਰ ਖੋਲਦੇ ਹਾਂ, ਉਹਨਾਂ ਦੇ ਵਿਊ ਸਭ ਤੋਂ ਜ਼ਿਆਦਾ ਹੁੰਦੇ ਨੇ। ਫਾਰ ਐਗਜ਼ਾਮਪਲ ਮੈਂ ਤੁਹਾਨੂੰ ਦੱਸਣ ਡਿਆ, ਬਾਕੀ ਸਿੱਧੀ ਗੱਲ ਇਹ ਵੇ ਕਿ ਮੁੱਕਦੀ ਮੁਕਾਈਏ ਅਗਲੇ ਪਾਰਟ 'ਚ ਦੇਖਾਂਗੇ ਬਾਈ ਨੇ ਗੱਲਾਂ ਕੀਤੀਆਂ।